Welcome back to your own YouTube channel, Dr. Jeet, where we learn something new every day. And today we are going to talk about principles of writing, or I should say, principles of good writing. ਇਹ ਬੱਚੇ ਸਿਲੇਬਸ ਦੇ ਵਿੱਚ ਹੈ BA ਫਸਟ ਈਅਰ ਵਾਲਿਆਂ ਦੇ ਤੇ ਆਪਾਂ ਇਹ ਚੈਪਟਰ ਕਰਨ ਜਾ ਰਹੇ ਹਾਂ। ਇਹ ਪ੍ਰੋਜ਼ ਸੈਕਸ਼ਨ ਦੇ ਵਿੱਚ ਹੈ। ਆਈ ਹੋਪ ਕਿ ਸਾਰੇ ਬੱਚਿਆਂ ਨੂੰ ਇਹ ਈਜ਼ੀਲੀ ਸਮਝ ਆ ਜਾਏਗਾ। ਆਪਾਂ ਬ੍ਰਸ਼ ਦਾ ਯੂਜ਼ ਕਰਨਾ ਹੈ, ਇਸ ਕਰਕੇ ਇਹ ਆਈਕਨ ਤੁਹਾਨੂੰ ਇਹਦੇ ਪੂਰੀ ਵੀਡੀਓ ਦੇ ਵਿੱਚ ਡਿਸਪਲੇ ਤੇ ਦਿਖੇਗਾ ਹੀ ਦਿਖੇਗਾ। ਸੋ ਲੈਟਸ ਬਿਗਿਨ ਵਿਦ ਦ ਚੈਪਟਰ ਵਿਦਆਊਟ ਵੇਸਟਿੰਗ ਮਚ ਟਾਈਮ। ਜਦੋਂ ਆਪਾਂ ਗੱਲ ਕਰਦੇ ਹਾਂ ਰਾਈਟਿੰਗ ਦੀ, ਰਾਈਟਿੰਗ ਹਮੇਸ਼ਾ ਇਹ ਧਿਆਨ ਦੇ ਵਿੱਚ ਰੱਖਣ ਵਾਲੀ ਗੱਲ ਹੈ ਕਿ ਲਿਖਣਾ ਜਿੰਨਾ ਜ਼ਰੂਰੀ ਹੈ ਉਸ ਤੋਂ ਕਿਤੇ ਹੀ ਵੱਧ ਜ਼ਰੂਰੀ ਹੈ ਕਿ ਅਸੀਂ ਬਹੁਤ ਕਲੀਅਰਲੀ ਅਤੇ ਲੌਜੀਕਲੀ ਸੋਚੀਏ। ਵਟ ਐਵਰ ਵੀ ਆਰ ਏਬਲ ਟੂ ਪਰਸੀਵ ਔਰ ਵਟ ਐਵਰ ਵੀ ਆਰ ਏਬਲ ਟੂ ਥਿੰਕ, ਜੋ ਆਪਾਂ ਸੋਚਦੇ ਹਾਂ, ਜੋ ਵਿਚਾਰਦੇ ਹਾਂ, ਉਹਨੂੰ ਹੀ ਅਸੀਂ ਲਿਖ ਸਕਦੇ ਹਾਂ, ਹੈ ਨਾ। ਪਹਿਲਾਂ ਆਪਣੇ ਮਾਈਂਡ ਦੇ ਵਿੱਚ ਅਸੀਂ ਕੁਝ ਸੋਚਦੇ ਹਾਂ, ਓਨਲੀ ਦੈਨ ਵੀ ਕੈਨ ਪੁੱਟ ਦ ਸੇਮ ਥਿੰਗ, ਦ ਸੇਮ ਐਕਸਪ੍ਰੈਸ਼ਨ ਔਰ ਫੀਲਿੰਗ ਔਨ ਅ ਪੀਸ ਆਫ ਪੇਪਰ with the help of a pen or pencil, right? ਇਹ ਚੀਜ਼ ਹੁੰਦੀ ਆ। ਇਹਦੇ ਵਿੱਚ ਹੁਣ ਆਪਾਂ ਇਹ ਪੜ੍ਹਨ ਜਾਣਾ ਆ ਕਿ ਗੁੱਡ ਰਾਈਟਿੰਗ ਦੇ ਕਿ ਲਿਖਣਾ ਅਗਰ ਬਹੁਤ ਵਧੀਆ ਹੋਵੇ ਤੇ ਉਹਦੇ ਪ੍ਰਿੰਸੀਪਲਸ ਕੀ ਹੋ ਸਕਦੇ, ਉਹਦੇ ਸਿਧਾਂਤ ਕੀ ਹੋ ਸਕਦੇ ਆ। ਸੋ ਰਾਈਟਰ ਸਟਾਰਟ ਕਰਦਾ ਹੈ, ਟੂ ਰਾਈਟ ਵੈਲ ਵੀ ਹੈਵ ਟੂ ਬੀ ਏਬਲ ਟੂ ਰਾਈਟ ਕਲੀਅਰਲੀ ਐਂਡ ਲੌਜੀਕਲੀ। ਜਦੋਂ ਕਹਿੰਦਾ ਹੈ ਕਿ ਆਪਾਂ ਗੱਲ ਕਰਦੇ ਆ ਵਧੀਆ ਲਿਖਣ ਦੀ, ਰਾਈਟ ਵੈਲ, ਆਪਾਂ ਨੂੰ ਕੀ ਕਰਨਾ ਪਏਗਾ? ਯੂ ਹੈਵ ਟੂ ਬੀ ਏਬਲ ਟੂ ਰਾਈਟ ਕਲੀਅਰਲੀ ਐਂਡ ਲੌਜੀਕਲੀ। ਅਗਰ ਅਸੀਂ ਕਲੀਅਰਲੀ ਅਤੇ ਲੌਜੀਕਲੀ ਲਿਖਣ ਦੀ ਗੱਲ ਕਰਦੇ ਹਾਂ, ਯੂ ਕੈਨ ਨੋਟ ਡੂ ਦਿਸ ਅਨਲੈਸ ਯੂ ਕੈਨ think clearly and logically too. So these two things are important. If you cannot do this yet, you should train yourself to do it by taking particular problems and following them through point by point to a solution without leaving anything out and without avoiding any difficulties that you meet. For example, better है हमेशा ਆਪਾਂ ਕਿਸੇ एग्जाम्पल ਤੋਂ अंडरस्टैंड करिए। Now for example, what does he say? You may take the problem, what do I mean when I say that I am a free person? ਇੱਥੇ ਆਪਾਂ ਇੱਕ ਪੌਜ਼ ਲੈ ਸਕਦੇ ਆ ਐਂਡ ਥੋੜੀ ਦੇਰ ਦੇ ਲਈ ਆਪਾਂ ਸਾਰੇ ਸੋਚੀਏ ਕਿ ਇਹ ਕੁਐਸਚਨ ਰਾਈਟਰ ਨੇ ਬੇਸਿਕਲੀ ਰੀਡਰ ਨੂੰ ਪੁੱਛਿਆ। ਰੀਡਰ ਮਤਲਬ ਅਸੀਂ ਜੋ ਰੀਡ ਕਰ ਰਹੇ ਹਾਂ ਚੈਪਟਰ। ਕੀ ਹੋਏਗਾ? What do I mean when I say that I am a free person? And then I try to find a solution along something like the following lines. Am I free to do anything I like? No, I'm not free to fly to Mars, for example. My freedom is limited to what is possible. Am I then free to do anything that it is possible for me to do? No, I'm not free to kill my neighbor, for example. So ਕਿੰਨੀ ਇੰਟਰਸਟਿੰਗਲੀ ਰਾਈਟਰ ਨੇ ਇੱਥੇ ਆਪਾਂ ਨੂੰ ਐਗਜ਼ਾਮਪਲ ਦਿੱਤੀ ਹੈ ਥਿੰਕਿੰਗ ਦੀ, ਲੌਜੀਕਲੀ ਥਿੰਕਿੰਗ ਦੀ, ਔਰ ਐਂਡ ਨਾਲ ਹੀ ਰਾਈਟ ਵੈਲ ਇਸ ਚੀਜ਼ ਦੀ। ਉਹ ਕਹਿੰਦਾ ਹੈ ਕਿ ਫ੍ਰੀ ਹੋਣ ਦਾ, ਜੇ ਮੈਂ ਕਹਾਂ ਆਪਣੇ ਆਪ ਨੂੰ ਕਿ ਮੈਂ ਇੱਕ ਫ੍ਰੀ ਪਰਸਨ ਹਾਂ ਅਤੇ ਅਗਰ ਮੈਂ ਕੁਛ ਵੀ ਕਰਨ ਨੂੰ ਫ੍ਰੀ ਹਾਂ, ਕੁਛ ਵੀ ਕਰਨ ਨੂੰ, ਅਤੇ ਜੇ ਮੇਰਾ ਮਨ ਕਰਦਾ ਕਿ ਮੈਂ ਮਾਰਸ 'ਤੇ ਚਲਾ ਜਾ, ਮੰਗਲ ਗ੍ਰਹਿ 'ਤੇ ਚਲਾ ਜਾਵਾਂ, ਕਿ ਮੈਂ ਫ੍ਰੀ ਹਾਂ ਉਹ ਕਰਨ ਨੂੰ। ਦੂਸਰਾ ਉਹ ਕਹਿੰਦਾ ਹੈ ਕਿ ਅੱਛਾ ਜੋ ਵੀ ਕੁਛ ਪੋਸੀਬਲ ਹੈ, ਚਲੋ ਉਹ ਪੋਸੀਬਲ ਨਹੀਂ ਹੈ, ਹੈ ਨਾ, ਇਹ ਲੌਜਿਕ ਨਹੀਂ ਲੱਗਦਾ ਵੀ ਪੋਸੀਬਲ ਹੀ ਨਹੀਂ ਹੈ ਵੀ ਤੁਸੀਂ ਉੱਡ ਕੇ ਉੱਥੇ ਪਹੁੰਚ ਜਾਓ। ਹੁਣ ਕਹਿੰਦਾ ਹੈ ਕਿ ਜੇ ਇਹ ਪੋਸੀਬਲ ਹੈ, ਕੁਛ ਵੀ ਕਰਨਾ ਪੋਸੀਬਲ ਹੈ, ਅਤੇ ਕੀ ਤੁਸੀਂ ਉਹ ਕਰਨ ਨੂੰ ਫ੍ਰੀ ਹੋ ਜੋ ਪੋਸੀਬਲ ਹੈ? ਫਿਰ ਕਹਿੰਦਾ ਹੈ ਕਿ ਇਹ ਕਰਨਾ ਹੋ ਸਕਦਾ ਇਸ ਤਰ੍ਹਾਂ ਕਿ ਫੋਰ ਐਗਜ਼ਾਮਪਲ ਅਗਰ ਮੈਂ ਆਪਣੇ ਨੇਬਰ ਨੂੰ ਮਾਰਨਾ ਹੈ, ਅਗੇਨ ਆਈ ਐਮ ਨਾਟ ਫ੍ਰੀ ਟੂ ਡੂ ਦੈਟ। Now my freedom is limited to what is possible and legal. This is very important. My freedom is limited to what is possible and legal. But I'm not in fact free to kill my neighbor provided I can do it without being found.
Well, yes, in fact, I am. My freedom is therefore limited to what is possible and legal unless I can avoid being found out in something illegal. Why are there legal limitations to my freedom? Because if I were free to do harm to others, thereby limiting their freedom, they too would be free to do me harm. And under these conditions, I would have a less chance of freedom than if I and everybody else accepted certain legal limitations on our freedom in order to protect the latter against arbitrary interference by others, etc. ਹੁਣ ਜਿਹੜੀਆਂ ਇਹ ਐਗਜ਼ਾਮਪਲਸ ਦਿੱਤੀਆਂ ਨੇ ਉਹਨੇ, ਦੇਖੋ ਬੱਚੇ, ਰਾਈਟਿੰਗ ਵੈਲ ਦੇ ਲਈ ਉਹਨੇ ਸਿਰਫ ਇਹ ਐਗਜ਼ਾਮਪਲ ਦਿੱਤੀ ਹੈ ਕਿ ਆਪਾਂ ਲੌਜੀਕਲੀ ਕਿਵੇਂ ਸੋਚਣਾ ਆ, ਬਹੁਤ ਮਾਈਂਡਫੁਲ ਹੋ ਕੇ ਕਿਵੇਂ ਸੋਚਣਾ ਆ, ਔਰ ਉਹ ਆਪਾਂ ਕਿਵੇਂ ਕਰ ਸਕਦੇ ਹਾਂ। ਅਗਰ ਫਰੀडम ਨੂੰ ਉਹਨੇ ਐਗਜ਼ਾਮਪਲ ਕਿਉਂ ਲਿਆ? ਕਿਉਂਕਿ ਆਪਾਂ ਨੂੰ ਲੱਗਦਾ ਆਪਾਂ ਫਰੀ ਆ, ਆਪਾਂ ਕਹਿੰਦੇ ਆ ਹਾਂ ਫਰੀडम ਆਫ ਸਪੀਚ ਹੈ, ਫਰੀडम ਆਫ ਇਹ, ਫਰੀडम ਆਫ ਉਹ। ਅਗਰ ਹਰ ਚੀਜ਼ ਦੀ ਫਰੀडम ਮੈਨੂੰ ਹੈ ਤੇ ਸੇਮ ਕਾਈਂਡ ਆਫ ਫਰੀडम ਇਜ਼ ਅਵੇਲੇਬਲ ਟੂ ਦ ਅਦਰ ਪਰਸਨ ਐਜ਼ ਵੈਲ। ਅਗਰ ਮੈਂ ਕਿਸੇ ਦਾ ਮਾੜਾ ਕਰਨਾ ਚਾਹਾਂ ਤੇ ਡੈਫੀਨੇਟਲੀ ਜਿਹੜਾ ਸਾਹਮਣੇ ਵਾਲਾ ਪਰਸਨ ਹੈ, ਦੈਟ ਪਰਸਨ ਇਜ਼ ਆਲਸੋ ਫਰੀ ਟੂ ਹਾਰਮ ਮੀ। ਦਿਸ ਇਜ਼ ਵਾਟ ਦ ਰਾਈਟਰ ਹੈਜ਼ ਟਰਾਈਡ ਟੂ ਕਨਵੇ ਥਰੂ ਥੀਜ਼ ਲਾਈਨਸ। ਹੁਣ ਉਹ ਕਹਿੰਦਾ ਕਿ ਆਰਬਿਟਰਰੀ ਇੰਟਰਫੇਅਰੈਂਸ ਹੈ, ਮੀਨਸ ਇਹ ਤਾਂ ਇੱਦਾਂ ਹੀ ਚੱਲਦਾ ਆ ਰਿਹਾ ਹੈ ਕਿ ਇੰਟਰਫੇਅਰੈਂਸ ਜੋ ਹੈ ਇਹ ਹੋ ਹੀ ਜਾਂਦਾ। ਅਗਰ ਆਪਾਂ ਆਪਣੇ ਆਪ ਨੂੰ ਇਸ ਤਰੀਕੇ ਨਾਲ ਲੌਜੀਕਲੀ, ਲੀਗਲੀ, ਲੈਜੀਟੀਮੇਟਲੀ ਅਗਰ ਆਪਾਂ ਆਪਣੇ ਆਪ ਨੂੰ ਬਾਉਂਡ ਕਰਕੇ ਨਾ ਰੱਖੀਏ, ਇੱਕ ਲਿਮਿਟੇਸ਼ਨਸ ਦੇ ਵਿੱਚ ਨਾ ਰੱਖੀਏ, ਰਿਸਟ੍ਰਿਕਸ਼ਨਸ ਦੇ ਵਿੱਚ ਨਾ ਰੱਖੀਏ, ਅਤੇ ਆਪਾਂ ਆਪਣੇ ਵਿਚਾਰਾਂ ਨੂੰ ਫੋਲੋ ਕਰਦੇ ਰਹੀਏ ਬਿਨਾਂ ਲੌਜੀਕਲ ਥਿੰਕਿੰਗ ਦੇ, ਅਗਰ ਆਪਣੀ ਥੋਟਸ ਨੂੰ ਫੋਲੋ ਕਰੀਏ ਤਾਂ ਡੈਫੀਨੇਟਲੀ ਇਟ ਵਿਲ ਲੀਡ ਅਸ ਟੂ some kind of chaos. Now next, what does he say? At first you may find clear step by step thought very difficult. You may find that your mind continually wanders, but practice will improve your ability to think clearly and logically. ਹੁਣ ਇੱਥੇ ਕੀ ਹੋਏਗਾ? ਸਭ ਤੋਂ ਪਹਿਲੀ ਚੀਜ਼, ਸਟੈਪ ਬਾਈ ਸਟੈਪ ਅਸੀਂ ਆਪਣੇ ਥੋਟਸ ਨੂੰ ਲੈ ਕੇ ਆਉਣਾ ਹੈ, ਜੋ ਕਿ ਬਹੁਤ ਡਿਫਿਕਲਟ ਹੈ। ਮੰਨ ਲਓ ਆਪਾਂ ਕੋਈ ਐਸੇ ਲਿਖਣ ਜਾ ਰਹੇ ਹਾਂ ਜਾਂ ਪੈਰਾਗ੍ਰਾਫ ਲਿਖਣ ਜਾ ਰਹੇ ਹਾਂ, ਉਹਦੇ ਵਿੱਚ ਸਟੈਪਸ ਫੋਲੋ ਕਰਨੇ ਹੁੰਦੇ ਆ। ਆਪਾਂ ਕਿਸੇ ਵੀ ਪਰਸਨ ਦੀ ਜਦੋਂ ਇੰਟਰੋਡਕਸ਼ਨ ਲਿਖਦੇ ਹਾਂ, ਫੋਰ ਐਗਜ਼ਾਮਪਲ, ਉਸ ਇੰਟਰੋਡਕਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਉਸ ਬੰਦੇ ਦਾ ਨਾਮ ਹੋਣਾ ਚਾਹੀਦਾ ਹੈ, ਉਹ ਪਰਸਨ ਦਾ ਨੇਮ, ਫਿਰ ਉਹਦਾ ਡੈਜ਼ਿਗਨੇਸ਼ਨ, ਫਿਰ ਉਹਦੀ ਐਜੂਕੇਸ਼ਨਲ ਕੁਆਲੀਫਿਕੇਸ਼ਨ, ਪ੍ਰੋਫੈਸ਼ਨਲ ਕੁਆਲੀਫਿਕੇਸ਼ਨ, ਦੈਨ ਹਿਜ਼ ਫੈਮਿਲੀ, ਮਤਲਬ ਇੱਦਾਂ ਇੱਕ ਸੀਕੁਐਂਸ ਚੱਲਦੀ ਹੈ। ਉਹਦੀ ਹਿਸਟੋਰੀਕਲ ਬੈਕਗਰਾਊਂਡ, ਫਿਰ ਇਕਨੋਮਿਕਸ, ਸੋਸ਼ਲ, ਪੋਲੀਟੀਕਲ, ਆਲ ਕਾਈਂਡ ਆਫ ਬੈਕਗਰਾਊਂਡ, ਉਹ ਸਾਰੀਆਂ ਮੈਟਰ ਕਰਨਗੀਆਂ ਚੀਜ਼ਾਂ। ਹੁਣ ਉਹ ਕਹਿੰਦਾ ਥੋੜ੍ਹਾ ਡਿਫਿਕਲਟ ਹੋ ਸਕਦਾ ਹੈ, ਔਰ ਮਾਈਂਡ ਜੋ ਹੈ ਉਹ ਕਿਉਂਕਿ ਇੱਧਰ ਉੱਧਰ ਭਟਕਣਾ ਜਾਣਦਾ ਹੈ, ਆਪਾਂ ਸਟੇਬਲ ਨਹੀਂ ਕੀਤਾ ਹੋਇਆ, ਇਸ ਕਰਕੇ ਪ੍ਰੋਬਲਮ ਹੋਏਗੀ। ਬਟ ਪ੍ਰੈਕਟਿਸ, always remember this thing, that practice will improve your ability to think clearly and logically. That is the key to success. Always remember, practice makes a person perfect. So once we start practicing good writing, we'll definitely be able to write well. Now next, what does he say? In order to increase your vocabulary and to improve your powers of expression, you should read widely and carefully and keep a notebook in which to write down words and expressions. ਬਾਕੀ next page ਤੇ ਆਪਾਂ ਹੁਣੇ ਦੇਖਦੇ ਹਾਂ। ਹੁਣ ਇੱਥੇ ਦੇਖੋ ਧਿਆਨ ਨਾਲ ਉਹਨੇ ਕੀ ਕਿਹਾ। ਆਪਾਂ ਜਦੋਂ ਵੀ ਕਲਾਸ ਆਪਣੀ ਇਹ ਹੁੰਦੀ ਹੈ, ਜਦੋਂ ਵੀ ਆਪਾਂ ਇੱਕ ਦੂਸਰੇ ਨਾਲ ਕੋਈ ਡਿਸਕਸ਼ਨ ਕਰਦੇ ਹਾਂ, ਕੋਈ ਅਗਰ ਐਲਡਰਲੀ ਪਰਸਨ ਹੋਏਗਾ ਉਹ ਤੁਹਾਨੂੰ ਜ਼ਰੂਰ ਸੁਜੈਸਟ ਕਰੇਗਾ, ਕੋਈ ਵੀ ਟੀਚਰ ਨੇ ਵੀ ਤੁਹਾਨੂੰ ਸੁਜੈਸਟ ਕੀਤਾ ਹੋਏਗਾ ਕਿ ਬੱਚੇ ਜਦੋਂ ਵੀ ਤੁਸੀਂ ਕੁਛ ਰੀਡ ਕਰਦੇ ਹੋ, ਯੂ ਮਸਟ ਕੀਪ ਅ ਕਾਪੀ ਐਂਡ ਪੈਨ ਵਿਥ ਯੂ, ਸੋ ਦੈਟ ਜੋ ਵੀ ਡਿਫਿਕਲਟ ਵਰਡਸ ਲੱਗੇ ਤੁਹਾਨੂੰ ਜਾਂ ਫਿਰ ਬਹੁਤ ਇੰਟਰਸਟਿੰਗ, ਬਹੁਤ ਅਟਰੈਕਟਿਵ ਵਰਡ ਲੱਗੇ, ਐਕਸਪ੍ਰੈਸ਼ਨ ਲੱਗੇ, ਵਰਡ ਹੋਵੇ, ਪ੍ਰੋਵਰਬ ਹੋਏ, ਠੀਕ ਹੈ, ਕੋਈ ਈਡੀਅਮ ਆ ਜਾਂਦਾ ਕਈ ਵਾਰ, ਉਹਨੂੰ ਤੁਸੀਂ ਆਪਣੇ ਰਜਿਸਟਰ 'ਤੇ ਨੋਟ ਡਾਊਨ ਕਰ ਲਓ ਤਾਂ ਕਿ ਤੁਸੀਂ ਉਹਨੂੰ ਆਪਣੀ ਡੇ ਟੂ ਡੇ ਲੈਂਗੁਏਜ ਦੇ ਵਿੱਚ ਇਨਕੋਰਪੋਰੇਟ ਕਰ ਸਕੋ, ਉਹਨੂੰ ਡਿਫਿਊਜ਼ ਕਰ ਸਕੋ ਉਹਦੇ ਵਿੱਚ, ਔਰ ਉਹਨੂੰ ਯੂਜ਼ ਕਰ ਸਕੋ ਬਹੁਤ ਵਧੀਆ ਤਰੀਕੇ ਨਾਲ। ਅਤੇ ਆਹ ਚੀਜ਼ ਕਰਨੀ ਬਹੁਤ ਜ਼ਰੂਰੀ ਹੈ। ਨਾਓ ਲੈਟਸ ਸੀ ਨੈਕਸਟ।
that particularly strike you. For example, ਹੁਣ ਦੇਖੋ ਇੱਥੇ ਉਹਨੇ example ਦੇਤੀ. He says sparkle, glitter, twinkle, blaze, gleam, etc. Use a good dictionary to help you with the exact meanings and uses of words. ਹੁਣ ਜਦੋਂ ਉਹਨੇ ਆਪ ਲਈ ਐਗਜ਼ਾਮਪਲਸ ਦਿੱਤੇ ਆ ਨਾ, ਆ ਵਰਡਸ ਦਿੱਤੇ ਐਗਜ਼ਾਮਪਲ ਲਈ, ਬੱਚੇ ਸਾਰੇ ਸੇਮ ਨੇ. ਦੇਖੋ ਉਹ ਸਪਾਰਕਲ ਦੀ ਹੀ ਗੱਲ ਕਰ ਰਹੇ ਹੈ. ਕੋਈ ਵੀ ਚੀਜ਼ ਜੋ ਬ੍ਰਾਈਟ ਹੈ, ਸ਼ਾਈਨੀ ਹੈ, ਉਹਨੂੰ ਆਪਾਂ ਸਪਾਰਕਲਿੰਗ ਵੀ ਕਹਿ ਸਕਦੇ ਹਾਂ, ਗਲਿਟਰਿੰਗ, ਟਵਿੰਕਲਿੰਗ, ਬਲੇਜ਼ਿੰਗ, ਗਲੀਮਿੰਗ, ਆਲਮੋਸਟ ਸੇਮ ਮੀਨਿੰਗ ਹੈ ਸਾਰਿਆਂ ਦਾ. ਬਸ ਕੰਟੈਕਸਟ ਵੇਰੀ ਕਰੇਗਾ, ਆਪਾਂ ਕਿਸ ਕੰਟੈਕਸਟ ਦੇ ਵਿੱਚ ਯੂਜ਼ ਕਰ ਰਹੇ ਹਾਂ.